ਬਚਪਨ ਦੇ ਵਿੱਚ ਜਦੋਂ ਮਲੇਰਕੋਟਲਾ ਆਉਂਦੇ ਸੀ ਯਾਨੀ ਆਪਣੇ ਨਾਨਕੀ ਪਿੰਡ ਤਾਂ ਉਹਦਾ ਰਸਤੇ ਦਾ ਪਤਾ ਨਹੀਂ ਸੀ ਚੱਲਦਾ ਪਰ ਜਦੋਂ ਹੀ ਗੋਭੀ ਦੇ ਖੇਤ ਸ਼ੁਰੂ ਹੋ ਜਾਂਦੇ ਸੀ ਤਾਂ ਅਸੀਂ ਝੱਟ ਪਹਿਚਾਣ ਜਾਂਦੇ ਸੀ ਕਿ ਮਲੇਰਕੋਟਲਾ ਪਹੁੰਚ ਚੁੱਕੇ ਹਾਂ ਮਲੇਰਕੋਟਲਾ ਜੋ ਕਿ ਭਾਈਵਾਲਤਾ ਦਾ ਇੱਕ ਮਿਸਾਲ ਵੀ ਹੈਗੀ ਉਸ ਦੇ ਨਾਲ ਹੀ ਨਾਲ ਇੱਥੋਂ ਦੇ ਜਿਹੜੇ ਕਿਸਾਨ ਨੇ ਉਹਨਾਂ ਦਾ ਮੁੱਖ ਧੰਦਾ ਖੇਤੀਬਾੜੀ ਹੈ ਪਰ ਖਾਸੀਅਤ ਇਹ ਹੈ ਕਿ ਇੱਥੋਂ ਦੇ ਕਿਸਾਨ ਸਬਜ਼ੀਆਂ ਉਗਾਉਂਦੇ ਨੇ ਅੱਜ ਅਸੀਂ ਗੋਭੀ ਦੇ ਇਸ ਖੇਤ ਦੇ ਵਿੱਚ ਪਹੁੰਚੇ ਹਾਂ ਹਾਲਾਂਕਿ ਗੋਭੀ ਦੇ ਨਾਲ ਨਾਲ ਇੱਥੇ ਪਨੀਰੀ ਉਗਾਈ ਗਈ ਹੈ ਸ਼ਿਮਲਾ ਮਿਰਚ ਦੀ ਵੀ ਇਸ ਤੋਂ ਇਲਾਵਾ ਬੈਂਗਣੀ ਦੀ ਹੋਰ ਵੀ ਬਹੁਤ ਸਾਰੀਆਂ ਸਬਜ਼ੀਆਂ ਨੇ ਜੋ ਤੁਸੀਂ ਦੇਖ ਸਕਦੇ ਹੋ ਬਾਕੀ ਇਸ ਗੋਭੀ ਦੀ ਖੇਤੀ ਹੈ ਜਾਂ ਭਾਵੇਂ ਹੋਰ ਸਬਜ਼ੀਆਂ ਦੀ ਖੇਤੀ ਹੈ ਉਸਨੂੰ ਲੈ ਕੇ ਕੀ ਸਮਾਂ ਰਹਿੰਦਾ ਹੈ ਕਿਵੇਂ ਬਿਜਾਈ ਹੁੰਦੀ ਆ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਆਪਾਂ ਚਰਚਾ ਕਰਾਂਗੇ ਮੁਹੰਮਦ ਗਫੂਰ ਹੋਰਾਂ ਦੇ ਨਾਲ ਬਹੁਤ ਬਹੁਤ ਸਵਾਗਤ ਹੈ ਜੀ ਧਨਮਿਊਟ ਚੈਨਲ 'ਤੇ ਤੁਹਾਡਾ ਸ਼ੁਕਰੀਆ ਜੀ ਗਫੂਰ ਜੀ ਗੱਲ ਕਰੀਏ ਜੇਕਰ ਇਸ ਖੇਤੀਬਾੜੀ ਦੇ ਧੰਦੇ ਦੀ ਤਾਂ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਦੇ ਵਿੱਚ ਆਇਆਂ ਨੂੰ ਜਾਂ ਫਿਰ ਇਹ ਪਿਤਾ ਪੁਰਖ ਹੀ ਸੀ ਤੁਹਾਡੇ ਸ਼ੁਰੂ ਤੋਂ ਹੀ ਇਹ ਖੇਤੀ ਕਰਦੇ ਆ ਰਹੇ ਅਸੀਂ ਸ਼ੁਰੂ ਤੋਂ ਕਰਦੇ ਹਾਂ ਜੀ ਸਾਡਾ ਬਾਪ ਵੀ ਇਹੀ ਕੰਮ ਕਰਦਾ ਸੀ 40 ਸਾਲ ਹੋ ਗਏ ਮੈਨੂੰ ਕਰਦੇ ਅਸੀਂ ਬੱਚੇ ਵੀ ਇਹਦੇ ਵਿੱਚ ਹੀ ਵਿਆਹ ਇਹਨੂੰ ਜੀ ਬਿਜਲਾ ਜਿਹਾ ਸਾਰਾ ਧੰਦਾ ਕਰਦੇ ਹਾਂ ਠੇਕੇ ਲੈ ਕੇ ਜ਼ਮੀਨ ਵਾਹੁੰਦੇ ਹਾਂ ਹੁਣ ਜਿਹੜਾ ਸਾਡਾ ਮਸਲਾ ਹੈ ਜਿਹਦਾ ਸਬਜ਼ੀ ਦਾ ਰੇਟ ਆ ਜਾਵੇ ਫਿਰ ਤਾਂ ਮਿਹਨਤ ਵਧੀਆ ਮਿਲ ਜਾਂਦੀ ਹੈ ਜੇ ਹੁਣ ਨਹੀਂ ਰੇਟ ਆਉਂਦਾ ਤਾਂ ਫਿਰ ਮਿਹਨਤ ਵੀ ਨਹੀਂ ਮਿਲਦੀ ਹੁਣ ਜਿਹੜੀ ਇਹ ਸਾਨੂੰ ਸਬਜ਼ੀ ਹੈ ਗੋਭੀ ਇਹ 10 ਰੁਪਏ ਸਾਨੂੰ ਖੱਟੇ ਵਿੱਚ ਪੈ ਰਹੀ ਹੈ ਵਿੱਚੀ ਠੇਕਾ ਲਗਾ ਕੇ ਖਰਚਾ ਲਗਾ ਕੇ ਜਿੱਦਾਂ ਹੁਣ 10 ਤੋਂ ਬਾਹਰ ਵਿਕਦੀ ਹੈ ਫਿਰ ਸਾਨੂੰ ਮਿਹਨਤ ਮਿਲਦੀ ਹੈ ਜੇ 10 ਤੋਂ ਥੱਲੇ ਵਿਕੂਗੀ ਤਾਂ ਸਾਰੇ ਪੈਸੇ ਘਟਣਗੇ ਫਿਰ ਗੋਭੀ 1 ਬਿਘੇ ਦੇ ਵਿੱਚ ਕਿੰਨੀ ਕੁ ਤੁਸੀਂ ਖੇਤੀ ਕਰਦੇ ਹੋ ਕਿੰਨਾ ਕੁ ਫਾਇਦਾ ਹੁੰਦਾ ਵੇਚਣ ਤੋਂ ਬਾਅਦ ਇਹਦਾ ਹੀ ਆਇਆ ਜਿੱਦਾਂ ਹੁਣ ਰੇਟ ਆ ਜਾਵੇ 50,000 ਰੁਪਏ ਬਿਘੇ ਦੀ ਵੀ ਹੋਊਗੀ ਨਾ ਰੇਟ ਆਵੇ ਆਹ 10-12 ਰੇਟ ਆਊ ਇਹ ਫਿਰ 18-20 ਹਜ਼ਾਰ ਰੁਪਏ ਦੀ ਹੋਊ ਇਹ ਜਾਣੀ ਸਾਡਾ ਠੇਕਾ ਸਾਲ ਭਰ ਦਾ ਹੈ ਸਾਲ ਭਰ ਦਾ ਸਾਨੂੰ 25,000 ਜਾ ਕੇ ਪਊਗਾ ਰਿਹਾ ਮਸਲਾ ਫਿਰ ਜਿਹੜਾ ਅਸੀਂ ਮੂਹਰੇ ਦੂਜੀ ਸਬਜ਼ੀ ਲਾਉਣੀ ਆ ਸ਼ਿਮਲਾ ਮਿਰਚ ਕਰੇਲਾ ਤੋਰੀ ਉਹ ਸਾਨੂੰ ਫਸਲ ਜਾ ਕੇ ਇੱਕ ਬਚੂ ਜੇ ਇਹ ਰੇਟ ਵਧੀਆ ਮਿਲਦਾ ਗੋਭੀ ਦਾ ਜੇ ਨਹੀਂ ਮਿਲਦਾ ਤਾਂ ਫਿਰ ਕੁਛ ਨਹੀਂ ਹੈਗਾ ਜਿਵੇਂ ਤੁਸੀਂ ਕਿਹਾ ਕਿ ਕਈ ਵਾਰ ਜੇ ਵਧੀਆ ਰੇਟ ਮਿਲਦਾ ਸਬਜ਼ੀ ਦਾ ਫਿਰ ਤਾਂ ਫਾਇਦਾ ਹੀ ਆ ਕਿਸਾਨ ਦਾ ਜੇ ਕਈ ਵਾਰ ਘੱਟ ਰੇਟ ਮਿਲੇ ਤਾਂ ਇਹਦੇ ਨਾਲ ਪਰੇਸ਼ਾਨੀ ਵੀ ਹੁੰਦੀ ਆ ਨੁਕਸਾਨ ਵੀ ਹੁੰਦਾ ਕਿਉਂਕਿ ਲਾਗਤ ਜ਼ਿਆਦਾ ਹੋ ਜਾਂਦੀ ਆ ਤੇ ਫਾਇਦਾ ਹੁੰਦਾ ਨਹੀਂ ਇਹ ਤਾਂ ਆਇਆ ਹੁਣ ਅਸੀਂ ਸ਼ੁਰੂ ਤੋਂ ਕੰਮ ਕਰਦੇ ਹਾਂ ਹਾਂਜੀ ਕਦੇ ਵੱਧ ਗਏ ਕਦੇ ਘੱਟ ਗਏ ਠੀਕ ਹੈ ਕਿ ਨਹੀਂ ਹੁਣ ਜੇ ਸਾਨੂੰ ਰੇਟ ਮਿਲ ਜਾਵੇ ਤਾਂ ਸਾਨੂੰ ਘੱਟੋ ਘੱਟ 50,000 ਦੀ ਮਹੀਨੇ ਦੀ ਆਮਦਨ ਪੈ ਜਾਂਦੀ ਠੀਕ ਹੈ ਜੀ ਨਾ ਰੇਟ ਮਿਲੇ ਸਾਨੂੰ 200 ਰੁਪਏ ਦੀ ਹੜਮੀ ਪੈਂਦੀ ਫਿਰ ਇਹ ਉਹਦੇ ਲਈ ਤੁਸੀਂ ਤਿਆਰ ਹੁੰਦੇ ਹੋ ਕਿ ਚਲੋ ਜੇ ਘੱਟ ਵਿਕੂਗੀ ਤਾਂ ਵੀ ਕੋਈ ਮਸਲਾ ਨਹੀਂ ਹੈ ਐਂ ਆ ਹੁਣ ਜੇ ਮਿਹਨਤ ਕਰੀ ਹੋਈ ਜਾਂ ਮਿਹਨਤ ਨਹੀਂ ਬੰਦੇ ਮਿਲਦੀ ਫਿਰ ਤਾਂ ਬੰਦੇ ਨੂੰ ਪਰੇਸ਼ਾਨੀ ਆਉਂਦੀ ਹੈ ਹਾਂਜੀ ਇਹ ਤਾਂ ਹੈ ਹੁਣ ਆਇਆ ਹੁਣ ਰਾਤ ਨੂੰ ਲਾਈਟ ਆਉਂਦੀ ਹੈ ਅਸੀਂ 1 ਵਜੇ ਵੀ ਆਉਂਦੇ ਹਾਂ 2 ਵਜੇ ਵੀ ਆਉਂਦੇ ਹਾਂ ਹੈਂ ਜਾਂ ਦਿਨ 'ਚ ਆਉਂਦੀ ਹੈ ਜਾਣੀ ਹੁਣ ਪਰੇਸ਼ਾਨੀ ਤਾਂ ਹੈਗੀ ਹੈ ਜੀ ਹੁਣ ਆਇਆ ਹੁਣ ਆਹ ਠੇਕੇ ਲੈ ਕੇ ਜ਼ਮੀਨ ਪਾਉਣੇ ਜਦ ਮੂਹਰੇ ਹੁਣ ਲਾਈਟ ਨਹੀਂ ਆਉਂਦੀ ਫਿਰ ਅਸੀਂ ਆਪਾਂ ਜਨਰੇਟਰ ਲਾਉਂਦੇ ਹਾਂ ਜਨਰੇਟਰ ਰੱਬ ਦੇ ਕੋਲ ਆ ਪਰ ਅਸੀਂ ਬਾਜ਼ਾਰ 'ਚ ਦੇਖਦੇ ਹਾਂ ਜਿਵੇਂ ਤੁਸੀਂ ਦੱਸਿਆ ਕਿ ਗੋਭੀ ਹੁਣ ਤੁਹਾਡੇ ਕੋਲੋਂ 10-12 ਰੁਪਏ ਕਿਲੋ ਜਾ ਰਹੀ ਹੈ ਪਰ ਮਾਰਕੀਟ ਦੇ ਵਿੱਚ ਇਹੀ ਗੋਭੀ 25-30 ਦੇ ਵਿੱਚ ਵਿਕ ਰਹੀ ਹੈ ਜਿੱਡੀ ਦੁਕਾਨਦਾਰੀ ਬੜੀ ਹੋਊ ਜੇ ਲੁਧਿਆਣਾ ਹੋਇਆ ਜੇ ਚੰਡੀਗੜ੍ਹ ਹੋਈ ਜਿਹੜੀ ਆਪਾਂ ਹਾਈ ਜੈਂਟਰੀ ਦੁਕਾਨ 'ਤੇ ਸਾਵੀ 'ਤੇ ਪਹੁੰਚਾਂਗੇ ਉਹਨਾਂ ਨੇ ਐਨ ਵਧੀਆ ਕਮਾਈ ਕਰਨੀ ਹੈ ਲਾਉਣਾ ਉਹ 15 ਵਾਲੀ ਚੀਜ਼ 30-35-40 ਰੁਪਏ ਠੋਕਣਗੇ ਹਰ ਬੰਦਾ ਇਹ ਕਹਿੰਦਾ ਵੀ ਲਓ ਜੀ ਬਹੁਤ ਸਬਜ਼ੀ ਮਹਿੰਗੀ ਆ ਲੇਕਿਨ ਕਮਾਈ ਤਾਂ ਉਹ ਕਰਦੇ ਨੂੰ ਦੁਕਾਨਦਾਰ ਕਿਸਾਨ ਦੇ ਪੱਲੇ ਨਹੀਂ ਪੈਂਦਾ ਇੰਨਾ ਜਿਵੇਂ ਆਪਾਂ ਗੱਲ ਕਰੀਏ ਪੰਜਾਬ ਦੀਆਂ ਰਵਾਇਤੀ ਫਸਲਾਂ ਹੋ ਗਈਆਂ ਜਿਵੇਂ ਝੋਨਾ ਹੋ ਗਿਆ ਕਣਕ ਹੋ ਗਈ ਤਾਂ ਫਿਰ ਤੁਸੀਂ ਕਹੋਗੇ ਕਿ ਉਹਦੇ ਮੁਕਾਬਲੇ ਇਹਦਾ ਜ਼ਿਆਦਾ ਫਾਇਦਾ ਆ ਜਾਂ ਉਹਨਾਂ ਕੀ ਤੁਸੀਂ ਉਹਨਾਂ ਕਿਸਾਨਾਂ ਨੂੰ ਰੈਕਮੈਂਡ ਕਰੋਗੇ ਕਿ ਉਹ ਛੱਡ ਕੇ ਇੱਧਰ ਆਉਣ ਨਹੀਂ ਸਬਜ਼ੀਆਂ ਦੀ ਖੇਤੀ ਲਈ ਇਹ ਜਿਹੜੀ ਸਬਜ਼ੀ ਦੀ ਖੇਤੀ ਹੈ ਅਗਰ ਇਹਦਾ ਰੇਟ ਮਿਲਦਾ
ठीक है नहीं फिर तो ये भी कमाई है और यदा रेट नहीं मिलता हूँ जी 12-13 हज़ार जमीन है झोने के बच्चों कुछ क्ढन पा नहीं ना झोने चो ना कणक चो उन्हों कुछ भी नहीं है क्ढन हूँ 13 हज़ार जमीन पैगी जे 6 क्विंटल की जीरी झड़ गई तो 12 हज़ार की हुई तो उस बाद हूँ वो उपर खर्चा आऊ 20 हज़ार जीरी और कणक पेगी वो क्यों 12-13 हज़ार ठेक निकल गया फिर उपर खर्चा आ गया लवाई का बढ़ाई का जीरी का स्परेहां का एक नहीं कणक के उपर वो गैम सारी चलूगी बद तो बद 1000-1500-2000 बिघे पैसे बचने वो भी अगर सही तरीके झाड़ झड़ता है। हाँ जी 6 क्विंटल की जीरी 4 की कणक घट्टो घट भी 8 हज़ार रुपये दोनों फसलों का खर्चा आऊगा 12 हज़ार ठेके का 20 हज़ार रुपये बिघा हो गया। ये तुसी गल कर रहे हो कणक और उहदी जीरी दी। जीरी दी अगर जिहड़ी फसल है आ सब्जी कोई भी सब्जी लाइए अगर यदा रेट मिल गया ये घट्टो घट भी 50-60 हज़ार रुपये बिघे की आमदन हो जाती है। ठीक है दोनों फसलों की पर तुहानू नहीं लगता जिवें मान लो आपां रवायती फसलां जिवें कणक ते झोने की तुसीं गल कीती है ना उहदे विच किसान एक बार बीज दिंदे आ उस तो बाद उन्हां नू ज़्यादा सांभ संभाल नहीं करनी पैंदी पर सब्जियां हालांकि कहा तो यह भी जाता भी वह भी किसान पुत्तां वांग पालदे ने अपनी फसलों नू पर मैनूं इह लगदा कि जिवें जिस हिसाब नाल मैं देख रही सी उत्थे तुसीं वी काम करन लगे सी तुहाडे नाल जिहड़े बंदे रखे हुए वह भी काम कर रहे सी तां मैनूं इह लगदा कि इहदे विच ज़्यादा मेहनत नहीं करनी पैंदी बंदे नूं। सब्जी है जिहड़ा सब्जी दा कम है इहदे विच तां हर टाइम बंदा विच चाहीदा लेबर लाउणी लेबर नूं पैसे देने खर्च तो ये उपर वध आउंदा जीरी और कणक नालों। हाँ जी ये जिहड़ी जीरी कणक हुण कहिंदा बीजी की कणक एक दो स्प्रे करते पानी देते जिमीदार वेली जीरी है सिर्फ लवाई का टाइम वध तो वध 15-20 दिन जिस वेले कहिंदा उह पैरां छौं कर गई बूझा मार गई उहदी परेशानी खत्म। जिहड़ा हुण जीरी कणक है ਉਹ ਇਕੱਲਾ ਬੰਦਾ 100 ਵਿਘੇ 'ਤੇ ਖੇਤੀ ਕਰ ਜੂ ਜਿਹੜਾ ਸਾਵੀ ਦਾ ਕੰਮ ਹੈ ਜੇ 100 ਵਿਘੇ 'ਤੇ ਬੰਦਾ ਖੇਤੀ ਕਰਦਾ ਘੱਟੋ ਘੱਟ ਵੀ ਇਹਨੂੰ ਘੱਟੋ ਘੱਟ ਵੀ 30 ਬੰਦੇ ਚਾਹੀਦੇ 100 ਵਿਘੇ 'ਚ ਯਾਨੀ ਲੇਬਰ ਇਹ 'ਚ ਜ਼ਿਆਦਾ ਆ ਉਹਦੇ ਵਿੱਚ ਘੱਟ ਹੈ ਹੁਣ ਤੂੰ 30 ਬੰਦੇ ਲਾ ਲਾ ਜੇ ਘੱਟੋ ਘੱਟ ਵੀ ਆਪਾਂ ਹੁਣ ਜੇ ਭਈਆ ਰੱਖਦੇ ਹਾਂ 500 ਤੋਂ ਘੱਟ ਨਹੀਂ ਪੈਂਦਾ ਬਿਲਕੁਲ 12-13 ਹਜ਼ਾਰ ਨੌਕਰੀ ਦਾ ਫਿਰ ਉਹਦਾ ਉੱਪਰ ਖਾਣਾ ਪੀਣਾ ਹਾਂਜੀ वो 15 हज़ार च पैंदा महीने 500 रुपये डेली हो गया चाहे मीह पैंदा चाहे कणियां नूं चाहे कम हैगा चाहे नहीं हैगा जिहड़े आपां बंदे पक्के रखांगे तां उहनां दा खर्चा पऊगा पऊगा। हाँ जी तो इह तां हो गई गलबात खर्चे दी यानी लागत दी ते अपना जिहड़ा फायदा हुंदा उहदी हुण उस तों बाद गल करिए जेकर कई बार हुंदा कि जे आपां वधिया किस्म दा बीज लै के पनीरी बीजांगे फिर ज़्यादा सानूं उहदा मिलेगा फल मिलेगा है ना ਜਿਹੜਾ ਵੀ ਮੰਨ ਲਓ ਕੋਈ ਆਉਂਦੀ ਆ ਫਿਰ ਤੁਸੀਂ ਇਹ ਪਨੀਰੀ ਕਿਵੇਂ ਤਿਆਰ ਕਰਦੇ ਹੋ ਇਹ ਹੁਣ ਅਸੀਂ ਆਏ ਹਾਂ ਜਿਹੜੇ ਹੁਣ ਹਾਈਬ੍ਰਿਡ ਬੀਜ ਨੂੰ ਇਹ ਤਾਂ ਕੋਈ 1 ਲੱਖ ਰੁਪਈਏ ਕੋਈ 1.25 ਲੱਖ ਰੁਪਈਏ 1.5 ਲੱਖ ਰੁਪਈਏ ਹੁਣ ਜਿਹੜਾ ਖੀਰੇ ਦਾ ਬੀਜ ਹੈ ਹੁਣ ਕਿਲੋ ਆਉਂਦਾ ਇਹ ਕਿਲੋ ਠੀਕ ਹੈ ਜੀ 20-22 ਹਜ਼ਾਰ ਰੁਪਈਏ ਕਿਲੋ ਖੀਰਾ ਇਹਦੇ ਵਿੱਚ ਹੁਣ ਫਿਰ ਮੁਰਖ ਹੁੰਦਾ ਇਹ ਵੀ ਪੈਣਾ ਹੈ ਬਾਹੀ ਹੁਣ ਜਿਹੜਾ ਹੁਣ ਸਬਜ਼ੀ ਲੱਗਦੀ ਹੈ ਇਹਦੇ ਉੱਪਰ ਕਾਗਜ਼ ਵੀ ਪੈਣਾ ਛੋੜੇ ਦਾ ਉਹ ਕਿਉਂ ਨਹੀਂ ਹੁਣ ਤਾਂ ਫਿਰ ਠੰਡ ਮਾਰ ਦੂ ਇਹਨੂੰ ਹਾਂਜੀ ਫਿਰ ਜਾ ਕੇ ਫੱਗਣ ਦੇ ਵਿੱਚੋਂ ਚੱਕਿਆ ਜਾਊ ਫਿਰ ਤਾਂ ਹੀ ਉਹ ਅਗੇਤੀ ਵਰਾਇਟੀ ਆਊ ਠੀਕ ਹੈ ਫਿਰ ਅਗੇਤੀ ਦਾ ਫਾਇਦਾ ਕੀ ਹੈ ਫਾਇਦਾ ਇਹ ਹੈ ਇੱਕ ਤਾਂ ਝਾੜ ਵੱਧ ਦੇ ਦਿੰਦੀ ਆ ਇੱਕ ਅਗਰ ਜੇ ਰੇਟ ਮਿਲ ਜਾਵੇ ਫਿਰ ਉਹ 30-40 ਹਜ਼ਾਰ ਰੁਪਏ ਵਿਘੇ ਵੀ ਮਿਲ ਹੋ ਜਾਂਦੀ ਹੈ ਨਾ ਰੇਟ ਮਿਲੇ ਤਾਂ 10 ਹਜ਼ਾਰ ਵਿਘੇ ਵੀ ਰਹਿ ਜਾਂਦੀ ਹੈ ਜਿਵੇਂ ਮੰਨ ਲਓ ਹੋਰ ਖੇਤ ਫਸਲਾਂ ਹੋ ਗਈਆਂ ਉਹਨਾਂ ਦੇ ਵਿੱਚ ਸਰਕਾਰ ਵੱਲੋਂ ਤੈਅ ਕੀਤਾ ਜਾਂਦਾ ਕਿ ਕਿਸਾਨਾਂ ਨੂੰ ਇਹਦਾ ਇੰਨਾ ਰੇਟ ਦਿੱਤਾ ਜਾਏਗਾ 2000-1700 ਫਿਰ ਸਬਜ਼ੀਆਂ ਨੂੰ ਲੈ ਕੇ ਤੁਸੀਂ ਕਦੇ ਸੋਚਿਆ ਨਹੀਂ ਕਿ ਕਿੱਦਾਂ ਫਿਕਸ ਰੇਟ ਹੋਣਾ ਚਾਹੀਦਾ ਕਿਉਂਕਿ ਹੁਣ ਲਾਗਤ ਦੇਖੀਏ ਬਾਜ਼ਾਰ ਦੇ ਵਿੱਚ ਗੋਭੀ 25-30 ਰੁਪਏ ਕਿਲੋ ਪਰ ਤੁਹਾਡੇ ਕੋਲੋਂ ਚੱਕੀ ਜਾ ਰਹੀ ਹੈ ਉਹ 12-13 ਰੁਪਏ ਕਿਲੋ ਤਾਂ ਉਸ ਹਿਸਾਬ ਦੇ ਨਾਲ ਫਿਰ ਕਿਸਾਨ ਨੂੰ ਇੱਕ ਹਿਸਾਬ ਨਾਲ ਘਾਟਾ ਤਾਂ ਪੈ ਹੀ ਰਿਹਾ ਤਾਂ ਸਰਕਾਰ ਨੂੰ ਨਹੀਂ ਤੁਸੀਂ ਤੁਹਾਡੇ ਵੱਲੋਂ ਨਹੀਂ ਕੋਈ ਇੱਦਾਂ ਪਹੁੰਚ ਬਣਾਈ ਜਾਂਦੀ ਆਵਾਜ਼ ਉਠਾਈ ਜਾਂਦੀ ਕਿ ਸਾਡੀ ਜਿਹੜੀ ਇੱਕ ਫਿਕਸ ਦਿੱਤੀ ਜਾਵੇ ਮੰਨ ਲਓ ਅਗਰ ਬਾਜ਼ਾਰ ਦੇ ਵਿੱਚ 25-30 ਰੁਪਏ ਕਿਲੋ ਘੱਟੋ ਘੱਟ ਤੁਹਾਡੇ ਕੋਲੋਂ 20-18 ਦੇ ਕਰੀਬ ਚੱਕੀ ਜਾਵੇ ਹੁਣ ਇਹ ਆਏ ਆ ਜੇ ਹੁਣ ਸਾਰੀ ਪਬਲਿਕ ਦਾ ਇੱਕਾ ਹੋਵੇ
ਤਾਂ ਹੀ ਜਾ ਕੇ ਫਿਰ ਗੌਰਮੈਂਟ ਸਾਵੀ ਦਾ ਰੇਟ ਨਹੀਂ ਬਣਦੀ। ਇਹ ਜਿਹੜਾ ਸਾਵੀ ਦਾ ਰੇਟ ਹੈ ਇਹ ਕੱਚੇ ਕੰਮ ਨੂੰ ਮੌਕੇ ਦੇ, ਚਾਹੇ ਤਾਂ ਮਹਿੰਗੀ ਵਿਕ ਜਾਵੇ ਚਾਹੇ ਮੰਦੀ, ਕਮਾਈ ਤਾਂ ਦੁਕਾਨਦਾਰ ਨੇ ਕਰਨੀ ਆ। ਜੇ ਹੁਣ ਤੁਸੀਂ ਹੋ ਕੰਮ ਤੋਂ ਆਏ, ਤੁਹਾਨੂੰ ਐਂ ਕਹਿੰਦਾ 2 ਕਿਲੋ ਗੋਭੀ ਪਾ ਦੇ, ਆਲੂ ਪਾ ਦੇ, ਭਿੰਡੀ ਪਾ ਦੇ, ਠੀਕ ਹੈ ਨਹੀਂ ਜੀ। ਜੇ ਉਹ ਹੁਣ ਉਹ 12-13 ਰੁਪਏ 15 ਰੁਪਏ ਕਿਲੋ ਲੈ ਕੇ ਆਊ ਤਾਂ ਤੁਹਾਨੂੰ ਆਪੀ 30-35-40 ਰੁਪਏ ਠੋਕਣਾ। ਬਿਲਕੁਲ ਇੰਨੀ ਚੱਲ ਰਹੀ ਆ। ਜਿਹੜਾ ਹੁਣ ਅਮੀਰ ਆਦਮੀ ਹੈ ਉਹ ਚਾਹੇ 50 ਰੁਪਏ ਕਿਲੋ ਲੈ ਕੇ ਸਬਜ਼ੀ ਖਾ ਲਵੇ, ਉਹਨੂੰ ਕੋਈ ਫਰਕ ਨਹੀਂ। ਉਹਨੂੰ ਕੋਈ ਫਰਕ ਹੀ ਇਸ ਫਰਕ ਨਹੀਂ ਜਦੋਂ ਉਹਨੂੰ ਆਮਦਨ ਵੱਧਦਾ। ਬਿਲਕੁਲ ਜੇ ਹੁਣ ਜ਼ਿਮੀਂਦਾਰਾਂ ਦੇ ਘਰ ਦੀਆਂ ਜ਼ਮੀਨਾਂ ਨੂੰ 50-50, 60-70 ਵਿਘੇ, ਉਹਨਾਂ ਨੂੰ ਕੋਈ ਫਰਕ ਨਹੀਂ। ਉਹਦੇ ਚਾਹੇ 100 ਰੁਪਏ ਕਿਲੋ ਵਾਲਾ ਫਰੂਟ ਲੈ ਲੈਣ, ਚਾਹੇ 500 ਰੁਪਏ ਕਿਲੋ ਵਾਲਾ ਲੈ ਲੈਣ, ਉਹਨਾਂ ਨੂੰ ਕੋਈ ਫਰਕ ਨਹੀਂ। ਬੀਜ ਦੀ ਆਪਾਂ ਗੱਲ ਕਰ ਰਹੇ ਸੀ, ਫਿਰ ਬੀਜ ਤੁਸੀਂ ਦੱਸਿਆ ਕਿ ਬਹੁਤ ਜ਼ਿਆਦਾ ਮਹਿੰਗਾ ਹੁੰਦਾ, ਫਿਰ ਉਸ ਹਿਸਾਬ ਨਾਲ ਤਾਂ ਤੁਹਾਨੂੰ ਬਹੁਤ ਪਹਿਲਾਂ ਦਰਪੇਸ਼ ਆਉਂਦੀ ਹੋਊ ਮੁਸ਼ਕਿਲ ਜਦੋਂ ਇਹਦਾ ਲੈ ਕੇ ਆਉਣਾ ਬੀਜ ਇਕੱਠੇ, ਫਿਰ ਬਾਅਦ ਵਿੱਚ ਉਹਨੂੰ ਬੀਜਣਾ, ਤਾਂ ਉਹ ਬੀਜ ਕਿਵੇਂ ਪ੍ਰੋਵਾਈਡ ਹੁੰਦਾ ਤੁਹਾਨੂੰ, ਕਿੱਥੋਂ ਮਿਲਦਾ ਬੀਜ? ਬੀਜ ਦੁਕਾਨਾਂ ਦੇ ਉੱਪਰ, ਜੇ ਹੁਣ ਕੰਪਨੀ ਹੈ, ਜੇ ਕੰਪਨੀ ਉਹਦਾ ਬੀਜ 1,00,000 ਰੁਪਏ ਕਿਲੋ ਕੱਢੂਗੀ ਸ਼ਿਮਲਾ ਮਿਰਚ ਦਾ, ਤਾਂ ਘੱਟੋ ਘੱਟ ਵੀ 20,000 ਰੁਪਇਆ ਕਿਲੋ ਦੀ ਗੱਲ ਦੁਕਾਨਦਾਰ ਕਮਾਉ ਜਿਸ ਤੋਂ ਸਾਬੀ ਵਿੱਚੋਂ ਕਮਾਉਂਦਾ। ਜੇ ਹੁਣ ਕੰਪਨੀ ਨੇ ਮਾੜਾ ਬੀਜ ਭੇਜਤਾ ਪੁਰਾਣਾ ਹਰਾ ਨਾ ਹੋਇਆ, ਹੁਣ ਜਿਸ ਵੇਲੇ ਅਸੀਂ ਤਾਂ ਹੀ ਇਹਨੂੰ ਕਹਿੰਦੇ ਵੀ ਚਾਹੇ ਸਾਤੋਂ 500 ਰੁਪਏ ਕਿਲੋ ਦੇ ਪੈਸੇ ਵੱਧ ਲਵੋ ਸਾਨੂੰ, ਲੇਕਿਨ ਤੁਸੀਂ ਬਿੱਲ ਦੇਵੋ ਕੱਟ ਕੇ। ਜੇ ਉਹਦਾ ਬਿੱਲ ਕੱਟਿਆ ਹੋਊਗਾ ਫਿਰ ਅਸੀਂ ਉਹ ਕੰਪਨੀ ਵਾਲਿਆਂ ਨੂੰ ਉਹਨੂੰ ਉਰੇ ਸੱਦਾਂਗੇ ਵੀ ਤੁਹਾਡਾ ਬੀਜ ਨਹੀਂ ਹਰਾ ਹੋਇਆ, ਫਿਰ ਇਹ ਸਾਨੂੰ ਬੀਜ ਦੇ ਪੈਸੇ ਦੇ ਦੇਣਗੇ ਆਪਣੇ ਕੋਲੋਂ ਵੀ ਬੀਜ ਦੂਗਾ ਲਾ ਲਓ। ਨਹੀਂ ਦੁਕਾਨ ਵਾਲਿਆਂ ਦਾ ਫਿਰ ਤੁਹਾਨੂੰ ਪਤਾ ਹੀ ਹੈ ਕੀ ਕਰੀਏ ਜੀ, ਮੌਸਮ ਖਰਾਬ ਹੋ ਗਈ, ਆਹ ਹੋ ਗਿਆ, ਵਾਹ ਹੋ ਗਿਆ, ਹਾਂ ਕਿਹਨਾ ਲਾ ਕੇ ਉੱਗਿਆ ਵੇ ਬੀਜ, ਫਿਰ ਕੋਈ ਪਰੇਸ਼ਾਨੀ ਨਹੀਂ ਉਹਦੇ 'ਚ। ਇਹਦੇ ਲਈ ਜੇ ਆਪਾਂ ਗੱਲ ਕਰੀਏ ਮੌਸਮ ਕਿਹੜਾ ਸਹੀ ਰਹਿੰਦਾ, ਜਿਵੇਂ ਹੁਣ ਗੋਭੀ ਦੀ ਖੇਤੀ ਹੈ, ਹੁਣ ਗੋਭੀ ਦੀ ਖੇਤੀ ਜਿਹੜੀ ਹੁਣ ਆ ਹੈ ਠੰਡ ਹੈ ਜੀ, ਇਹਦੇ ਵਿੱਚ ਮੱਲੋ ਮੱਲੀ ਗੋਭੀ ਪਲਦੀ ਹੈ, ਜਿਸ ਵੇਲੇ ਗਰਮੀ ਹੁੰਦੀ ਹੈ ਫਿਰ ਬੂਟਾ ਪਲਦਾ ਨਹੀਂ, ਇਹਨੂੰ ਠੰਡ ਹੁੰਦੀ ਹੈ, ਇਹ ਬੱਦਲਬਾਈ ਹੋ ਗਈ, ਇੰਨੀ ਕੁ ਨੀ ਕੀ ਮੀਂਹ ਪੈਂਦਾ ਕਣੀਆਂ, ਫਿਰ ਇਹ ਬੂਟਾ ਫੈਲਰਦਾ। ਅਗਰ ਧੁੱਪਾਂ ਪੈ ਰਹੀਆਂ ਨੂੰ ਬੇਫੈਰੀਆਂ ਬੂਟਾ ਫੈਲਰਦਾ ਨਹੀਂ। ਠੀਕ ਹੈ, ਅਤੇ ਬਿਜਾਈ ਤੋਂ ਬਾਅਦ ਜਦੋਂ ਗੋਭੀ ਨੂੰ ਬੀਜ ਦਿੰਦੇ ਹੋ ਅਤੇ ਫਿਰ ਉਸ ਤੋਂ ਬਾਅਦ ਫਲ ਇੱਕ ਆ ਜਾਂਦਾ, ਉਹ ਕਿੰਨਾ ਵਕਫਾ ਰਹਿੰਦਾ, ਕਿੰਨੇ ਮਹੀਨਿਆਂ ਦਾ? ਘੱਟੋ ਘੱਟ ਵੀ ਜਿਹੜੀ ਹੁਣ ਗੋਭੀ 2.5 ਮਹੀਨੇ ਹੜ ਕੇ ਚੱਲੂਗੀ, ਉਹਦਾ ਬੂਟਾ ਹੈ ਠੋਸ ਆਊ ਵਜਨ। ਜੇ ਹੁਣ ਆਪਣੇ ਅੱਜ ਲਾਤੀ ਗੋਭੀ 2 ਮਹੀਨੇ ਗੱਲੋਂ ਚੱਲਦੀ ਹੈ, ਉਹਦੇ ਵਿੱਚ ਵਜਨ ਨਹੀਂ, ਉਹਦੀ ਫਲਾਵਟ ਰਹੂਗੀ, ਉਹਦਾ ਫੁੱਲ ਗੁੰਦਮਾਣੀ ਹੈਗਾ, ਉਹ ਖਿੜਿਆ ਜਿਹਾ ਰਹੂਗਾ। ਠੀਕ ਹੈ, ਯਾਨੀ ਜੇ ਕਿਸਾਨ ਚਾਹੁਣ, ਜਿਵੇਂ ਤੁਸੀਂ ਪਹਿਲਾਂ ਖੀਰਿਆਂ ਦੀ ਖੇਤੀ ਦਾ ਅਗੇਤੀ ਖੇਤੀ ਕਰਨ ਦੀ ਗੱਲ ਕਰ ਰਹੇ ਸੀ, ਜੇ ਹੁਣ ਆਪਾਂ 1-1.5 ਮਹੀਨਾ ਪਹਿਲਾਂ ਨਜ਼ਰ ਮਾਰੀਏ ਸਬਜ਼ੀ ਮੰਡੀ ਦੇ ਵਿੱਚ, ਤਾਂ ਗੋਭੀ 60-80 ਇਸ ਰੇਟ ਨੂੰ ਵਿਕੀ ਹੈ। ਜਿਹੜੀ ਉਹ ਗੋਭੀ ਵਿਕਦੀ ਆ ਫਿਰ ਉਹ ਗੋਭੀ ਝਾੜ ਨਹੀਂ ਦਿੰਦੀ ਹੈ, ਇੰਨੇ ਇੰਨੇ ਨਾ ਫੁੱਲ ਹੁੰਦਾ, ਇਹ ਹੁਣ ਤੁਹਾਨੂੰ ਨਹੀਂ ਪਤਾ ਤੁਸੀਂ ਇੰਨੇ ਨਹੀਂ ਲੈ ਕੇ ਆਉਣਾ। ਹਾਂਜੀ, ਇਹ ਜਿਹੜਾ ਹੁਣ ਫੁੱਲ ਹੈ 2 ਕਿਲੋ ਦਾ, 1.5 ਕਿਲੋ ਦਾ, 2.5 ਕਿਲੋ ਦਾ, ਖਾਂਜ ਦਾਲ ਇਸਕੀ ਵਧੀਆ ਹੈ। ਹਾਂਜੀ, ਉਹਨੂੰ ਸਪਰੇਹਾਂ ਹੁੰਦੀਆਂ ਨੂੰ, ਗਰਮੀ ਦੀ ਮੌਸਮ ਹੁੰਦੀ ਆ, ਉਹ ਹਰ ਬੰਦੇ ਨੂੰ ਵਧੀਆ ਲੱਗਦੀ ਆ ਅੱਛੀ, ਲੇਕਿਨ ਉਹਦੇ ਸਪਰੇਹਾਂ ਬਹੁਤ ਹੋਈ ਜਾਂਦੀਆਂ। ਉਹ ਘੱਟੋ ਘੱਟ ਵੀ ਸਾਨੂੰ ਹੁਣ 18-20 ਰੁਪਏ ਕਿਲੋ ਖੱਤੇ ਪਊਗੀ, ਉਹਦਾ ਵਜਨ ਨਹੀਂ, ਨਿਕਾਲ ਨਹੀਂ, ਇਹ ਪੈਂਦੀ ਹੁਣ 7-8 ਰੁਪਏ ਕਿਲੋ। ਠੀਕ ਹੈ, ਜਿੱਦਾਂ ਤੁਸੀਂ ਕਿਹਾ ਇਹੀ ਹੋ ਗਿਆ ਕਿ ਜੇ ਅਗੇਤੀ ਖੇਤੀ ਕਰਨੀ ਆ ਤਾਂ ਪਹਿਲੀ ਚੀਜ਼ ਤਾਂ ਉਹਦੇ ਵਿੱਚ ਸਪਰੇਹਾਂ ਬਹੁਤ ਜ਼ਿਆਦਾ ਹੋਣਗੀਆਂ, ਅਤੇ ਇਹਦੇ ਵਿੱਚ ਸਪਰੇਅ ਘੱਟ ਹੁੰਦੀ ਆ। ਹਾਂ, ਹੁਣ ਜਿਹੜੇ ਹੁਣ ਇੱਕ ਰੀ ਹਾੜਾ ਲਾਵਾਂਗੇ ਛੋੜੇ ਦਾ, ਵੀ ਉਹ ਠੰਡ ਤੋਂ ਬਚਾਵਾਂਗੇ, ਉੱਪਰ ਸਰੀਆ ਪਾਵਾਂਗੇ, ਕਾਗਜ਼ ਪਾਵਾਂਗੇ, ਜਿਹਨੂੰ ਠੰਡ ਨਹੀਂ, ਹੁਣ ਜਿੰਨੀ ਮੂਹਰੇ ਠੰਡ ਕਿੰਨੀ ਪੈਣੀ ਆ, ਫਿਰ ਉਹ ਜ਼ਿਆਦਾ ਅਸੀਂ ਪਾ ਕੇ ਢੱਕ ਦਿੰਦੇ ਹਾਂ, ਫਿਰ ਬੇਲ ਉਹਦੇ ਵਿੱਚ ਹਰੀ ਰਹਿੰਦੀ ਹੈ। ਠੀਕ ਹੈ, ਜਿਸ ਵੇਲੇ ਠੰਡ ਖਾਈ ਗਈ ਫੱਗਣ, ਫਿਰ ਕਾਗਜ਼ ਚੱਕ ਲੈਣਾ ਫਟਾਫਟ, ਉਹ ਬੇਲ ਇੰਨਾ ਨਾ ਪਾਉਂਦਾ ਉਹ, ਇਹ ਖੀਰੇ ਦਾ, ਖੀਰੇ ਦਾ, ਸ਼ਿਮਲਾ ਮਿਰਚ ਦਾ, ਬੈਂਗਣੀ ਦਾ, ਕਰੇਲੇ ਦਾ, ਫਿਰ ਉਹ
ਬਾਹਰ ਕੱਢ ਦਿੰਦਾ ਖਾਲ ਦੇ ਵਿੱਚੋਂ, ਗੁਡਾਈ ਕਰਕੇ ਮਿਹਨਤ ਕਰਕੇ ਫਿਰ ਉਹਨੂੰ ਧੁੱਪਾਂ ਨਾਲ ਐਂ ਵੇਲ ਪੱਕ ਜੂ, ਫਿਰ ਉਹਨੂੰ ਫਲ ਦੁੱਗਣਾ ਲੱਗੂ। ਠੀਕ ਹੈ। ਅਤੇ ਪਨੀਰੀ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦੀ ਹੈ ਉਦੋਂ ਪਨੀਰੀ? ਜਿਹੜੀ ਹੁਣ ਆਹ ਸ਼ਿਮਲਾ ਮਿਰਚ ਹੈ, ਹਾਂਜੀ, ਇਹਨੂੰ ਅੱਜ 25 ਦਿਨ ਹੋ ਗਏ ਰਲੀ ਨੂੰ। ਠੀਕ ਹੈ। ਇਹਨੂੰ ਜਦ ਅਸੀਂ ਤਿਆਰ ਕਰਨੀ ਹੈ ਛੇਤੀ, ਇਹਦੇ ਉੱਪਰ ਕਾਗਜ਼ ਪਾ ਲੈਣਾ, ਇਹਦੀ ਹਵਾ ਬੰਦ ਕਰ ਦੇਣੀ ਹੈ। ਜਿਹੜਾ ਹੁਣ ਕਾਗਜ਼ ਪਾਵਾਂਗੇ ਉਹਦੇ ਵਿੱਚ ਸੇਕ ਲੱਗੂ, ਫੜਨੇ ਤਿਆਰ ਹੋ ਗਈ। ਠੀਕ ਹੈ। ਯਾਨੀ ਇਹਨੂੰ ਸ਼ੁਰੂਆਤੀ ਦੌਰ ਦੇ ਵਿੱਚ ਗਰਮੀ ਦੀ ਜ਼ਰੂਰਤ ਆ ਸ਼ਿਮਲਾ ਮਿਰਚ ਨੂੰ, ਅਤੇ ਫਿਰ ਵਧਣ ਫੁੱਲਣ ਲਈ ਪੌਦੇ ਨੂੰ ਠੰਡ ਦੀ, ਫਿਰ ਉਹ ਤਾਂ ਜਦ ਜਿਸ ਵੇਲੇ ਫਲ ਲੱਗਦਾ ਫਿਰ ਉਹਨੂੰ ਪਾਣੀ ਦਿੰਦੇ ਹਾਂ, ਰੇਹ ਪਾਉਂਦੇ ਹਾਂ, ਸਪਰੇਹਾਂ ਕਰਦੇ ਹਾਂ, ਫਿਰ ਇਹਦਾ ਫਲ ਮੋਟਾ ਹੁੰਦਾ। ਠੀਕ ਹੈ। ਔਰ ਇਹ ਸਰਦੀ ਦੇ ਵਿੱਚ ਜ਼ਿਆਦਾ ਵੱਧਦੀ ਫੁੱਲਦੀ? ਹਾਂ। ਜਿਹੜਾ ਹੁਣ ਅਗੇਤੀਆਂ ਵਰਾਇਟੀਆਂ ਪਛੇਤੀਆਂ, ਹੁਣ ਜਿਸ ਤਰ੍ਹਾਂ ਮੇਥੀ ਹੋਈ, ਪਾਲਕ ਹੋਇਆ, ਸਾਗ ਹੋਇਆ, ਇਹ ਤਾਂ ਹੁਣ ਜਦ ਤੇਜ਼ ਹੈ ਫਿਰ ਤਾਂ ਮਹਿੰਗਾ ਹੈ, ਮੰਦਾ ਹੈ, ਕੁਛ ਵੀ ਨਹੀਂ ਹੈਗਾ ਕੱਢਣ ਪਾਉਣ ਨਹੀਂ। ਹੁਣ ਅਸੀਂ ਗੋਭੀ ਦੇ ਵਿੱਚ ਲਾਉਣੇ ਹਾਂ, ਅਗਰ ਰੇਟ ਮਿਲ ਜਾਵੇ ਸਾਨੂੰ 25-30 ਰੁਪਏ ਗੁੱਟੀ ਦਾ, ਇੱਕ ਇੱਕ ਬਰਤਨ 200-200 ਦਾ ਹੋ ਜਾਂਦਾ। ਨਾ ਰੇਟ ਮਿਲੇ ਫਿਰ ਇੱਕ ਬਰਤਨ 50 ਰੁਪਏ ਦਾ ਵੀ ਨਹੀਂ ਹੁੰਦਾ। ਫਿਰ ਕੁੱਲ ਮਿਲਾ ਕੇ ਜੇ ਮੈਂ ਸਵਾਲ ਪੁੱਛਾਂ, ਮੰਨ ਲਓ ਕਿ ਸਾਡੇ ਘਰ ਦੇ ਨੇ ਉਹ ਬੀਜਦੇ ਨੇ ਮੰਨ ਲਓ ਕਣਕ ਅਤੇ ਝੋਨਾ, ਅਤੇ ਤੁਸੀਂ ਸਬਜ਼ੀਆਂ ਦੀ ਬਿਜਾਈ ਕਰਦੇ ਹੋ, ਸਬਜ਼ੀਆਂ ਦੀ ਖੇਤੀ ਕਰਦੇ ਹੋ, ਤਾਂ ਸਾਰਾ ਕੁਛ ਕੱਢ ਪਾ ਕੇ ਖਰਚਾ ਜਦੋਂ ਪੂਰਾ ਕਰ ਲਈਏ ਤਾਂ ਫਿਰ ਕਿਹੜਾ ਜ਼ਿਆਦਾ ਫਾਇਦੇ 'ਚ ਰਹਿੰਦਾ? ਸਬਜ਼ੀ ਵਾਲਾ। ਸਬਜ਼ੀ ਵਾਲਾ। ਪਰ ਮਿਹਨਤ, ਲੇਬਰ, ਇਹ ਸਾਰਾ ਕੁਛ ਸਬਜ਼ੀਆਂ ਦੇ ਵਿੱਚ ਜ਼ਿਆਦਾ ਲੱਗਦਾ। ਅਤੇ ਸਾਡੇ ਜਿਹੜੇ ਕਿਸਾਨ ਵੀਰ ਨੇ ਰਵਾਇਤੀ ਖੇਤੀਆਂ ਕਰ ਰਹੇ ਨੇ, ਉਹਨਾਂ ਵਾਸਤੇ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ? ਅਸੀਂ ਕਹਿਣਾ ਮਸਲਾ ਇਹੀ ਹੈ, ਜਿਹੜਾ ਹੁਣ ਤੁਹਾਨੂੰ ਦੱਸਣੀ ਵੀ ਮਿਹਨਤ ਹੈ ਸਬਜ਼ੀ ਦੀ, ਇਹ ਤਾਂ ਮਿਹਨਤ ਜ਼ਿਆਦਾ ਆਉਂਦੀ ਹੈ ਅਗਰ ਰੇਟ ਤਾਂ ਮਿਲ ਜਾਂਦਾ ਘੱਟੋ ਘੱਟ ਵੀ। ਹੁਣ ਮੈਂ ਇਕੱਲਾ ਖੇਤੀ ਕਰਦਾ, ਭਈਆ ਰੱਖਿਆ, ਹਾਂਜੀ, ਮੈਨੂੰ 1,00,000 ਰੁਪਏ ਮਹੀਨੇ ਦੀ ਵੀ ਆਮਦਨ ਹੋ ਜੂ। ਠੀਕ ਹੈ ਜੀ। ਅਗਰ ਰੇਟ ਸਹੀ ਮਿਲੀ 10-12 ਲੱਖ ਵੀ ਬਾਜੂ ਸਾਲ 'ਚੋਂ, ਅਗਰ ਨਹੀਂ ਰੇਟ ਮਿਲਦਾ 200 ਰੁਪਏ ਜਾਣੀ ਨਹੀਂ ਪੈਂਦੀ। ਮਤਲਬ ਇੱਕ ਜੂਏ ਦੀ ਤਰ੍ਹਾਂ ਖੇਤੀ ਹੈ, ਸਭ ਤੋਂ ਬੜਾ ਜੂਆ ਹੈ, ਕਿਉਂਕਿ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਉਂਦੀਆਂ ਨੇ, ਫਿਰ ਲੇਬਰ ਵੀ ਜ਼ਿਆਦਾ ਲੱਗਦੀ ਆ, ਫਿਰ ਬੀਜ ਵੀ ਬਹੁਤ ਮਹਿੰਗਾ ਆਉਂਦਾ, ਬਾਰਿਸ਼ ਪੈ ਗਈ ਬੇਹਿਸਾਬੀ, ਫਸਲ ਮਰ ਵੀ ਜਾਂਦੀ ਹੈ, ਫਿਰ ਨਵੇਂ ਸਿਰੇ ਫਿਰ ਲਾਉਣੇ ਆ, ਯਾਨੀ ਸਟਰਗਲ ਜ਼ਿਆਦਾ ਹੈ ਸਬਜ਼ੀਆਂ 'ਚ। ਬਹੁਤ ਆ ਨਾ ਸਰ, ਬਸ ਹੁਣ ਸਮਾਪਤ ਕਰਦਾ ਮੈਂ, ਥੋੜ੍ਹਾ ਐਂਡ ਕਰਦਾ ਹਾਂ ਇਹਦਾ। ਸੋ ਮੁਹੰਮਦ ਗਫੂਰ ਹੋਰਾਂ ਦੇ ਨਾਲ ਆਪਾਂ ਨੇ ਗੱਲਬਾਤ ਕੀਤੀ, ਅਤੇ ਕੱਢਣ ਪਾਉਣ ਨੂੰ ਉਹਨਾਂ ਦਾ ਅੰਤ ਦੇ ਵਿੱਚ ਇਹੀ ਕਹਿਣਾ ਕਿ ਅਗਰ ਗੱਲ ਕਰੀਏ ਰਵਾਇਤੀ ਖੇਤੀ ਦੀ, ਉਹਦੇ ਵਿੱਚ ਭਾਵੇਂ ਕਣਕ ਅਤੇ ਝੋਨਾ, ਅਤੇ ਇੱਕ ਕਿਸਾਨ ਜੋ ਸਬਜ਼ੀ ਉਗਾ ਰਿਹਾ, ਤਾਂ ਸਾਲ ਦੇ ਵਿੱਚ ਸਬਜ਼ੀ ਉਗਾਉਣ ਵਾਲਾ ਜਿਹੜਾ ਕਿਸਾਨ ਆ ਉਹ ਜ਼ਿਆਦਾ ਉਹਨੂੰ ਫਾਇਦੇਮੰਦ ਰਹਿੰਦਾ। ਸੋ ਕੁੱਲ ਮਿਲਾ ਕੇ ਇਹੀ ਹੈ ਕਿ ਫਸਲੀ ਚੱਕਰ ਅਪਣਾਉਣ ਲਈ ਅਤੇ ਜਿਹੜੀ ਆਪਣੀ ਧਰਤੀ ਆ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਉਹਦੇ ਵਿੱਚ ਝਾੜ ਲੈਣ ਲਈ ਫਸਲੀ ਚੱਕਰ ਅਪਣਾਉਣਾ ਪੈਣਾ, ਅਤੇ ਫਸਲੀ ਚੱਕਰ ਦੇ ਲਈ ਮੈਨੂੰ ਲੱਗਦਾ ਪਰਸਨਲੀ ਵੀ ਜੋ ਗੱਲਬਾਤ ਕੀਤੀ ਉਸ ਦੇ ਆਧਾਰ 'ਤੇ ਵੀ ਮੈਨੂੰ ਇਹੀ ਲੱਗਦਾ ਕਿ ਸਬਜ਼ੀਆਂ ਨੇ ਜਿਹੜੀਆਂ ਉਹ ਬਹੁਤ ਵਧੀਆ ਆਪਸ਼ਨ ਨੇ। ਸੋ ਕਿਸਾਨਾਂ ਨੂੰ ਇਸ ਪਾਸੇ ਜ਼ਰੂਰ ਆਉਣਾ ਚਾਹੀਦਾ। ਸੋ ਅਜਿਹੀ ਹੋਰ ਮੁਲਾਕਾਤ ਆਪਾਂ ਕਰਦੇ ਰਹਾਂਗੇ ਕਿਸਾਨਾਂ ਦੇ ਨਾਲ, ਤੁਸੀਂ ਜੁੜੇ ਰਹੋ ਦਾਨ ਮਿਊਟ ਦੇ ਨਾਲ।